बिस्मिल्लाहिर्रहमानिर्रहीम, अस्सलाम वालेकुम जी। तो व्यूअर्स, अज तुहाडे लई बहुत ही जबरदस्त जी रेसिपी लैके आए हाँ अरबी मसाला दी। अरबी मसाला तो हर घर च बनता होगा, लेकिन इस तरीके दे नाल खास इनग्रीडियंट दे नाल इन्हें बनाया वा। उम्मीद करती हूँ कि तुहानू बहुत ही पसंद आएगा जो तुसीं इस तरीके नाल अरबी नू बनाओगे। तो अरबी खा के तुहानू जिहड़ा वादीपन दा कोई मसला हुंदा वा या पेट च कोई दर्द वगैरह हुंदा वा वह भी खत्म हो जाएगा, बल्कि होएगा ही नहीं, सिरे तो ही नहीं होएगा। चलो देखते हैं आप इन्हें किस तरह बनाया। जब तुम भी चाहते हो कि जबरदस्त जी अरबी मसाला बना के घर दिया करो, मेहमाना करो, सब को तारीफा समेटो, तो वीडियो में तुम छड़ के कितने भी नहीं जाना, वीडियो में बिल्कुल स्किप नहीं करना। अच्छे थोड़ा अरबी के बहुत सारे फायदे भी दसागे कि किस तरीके के नाल अपने जिसम से असरअंदाज होंगी है। चलो देखते हैं आप इन्हें किस तरह बनाया। जो थोड़ी वीडियो चंकी लगे तो इन्होंने लाइक भी कर जे, तो शेयर भी कर जे, चैनल पर नवे आते शेयर चैनल में सबसक्राइब करके जाया जे, नाल बैल आइकन जरूर प्रेस करे ताकि आने वाली वीडियोज़ का नोटिफिकेशन थोड़े तक आसानी नाल पहुँच सके। बिस्मिल्लाहिर्रहमानिर्रहीम। सब तो पहले आप घी बर्तन के गर्म कर लेंगे। अरबी में मैं किस तरह धोता मैं थोड़ा अगे चल के दस दी हूँ। थोड़ी जी अजवाइन लै ली है, तकरीबन 3-4 चुटकियाँ, तो तकरीबन अद्धा चम्मच जीरे का लै लिया वा, तो इनू घी के शामिल कर देंगे। थोड़ा जहाँ खड़कावे, ज़्यादा इन्हें जलाना नहीं गा, आप धुली हुई साफ सुथरी अरबी शामिल कर देंगे। अरबी देखो माशाल्लाह कितनी जबरदस्त, बिल्कुल भी देखने चिपचिपी नहीं लग रही। इन्हें मैं नमक लगा के ते पानी के जरा भे के रख दिता सीगा, तकरीबन 20-25 मिनट वास्ते इन्हों नमक वाले पानी के भिगो के रखता। तो उस तो बाद अच्छे तरीके मसल मसल के तुम हाथ धोना चाहो तो हाथ न धो लो, तो जो हाथ नहीं धो सकते तो खारिश वगैरह होंगी है हाथ अरबी के नाल, तो फिर तुम इन मदानी के नाल थोड़ा जिस तरह फिर लस्सी वगैरह रिड़क दी है ना दही की हथ हथ के नाल, तो उस तरह थोड़ा जी रिड़क लो तो झग जी उपर आ जाएगी। तो उन्होंने बिल्कुल साफ करके 4-5 पानी में कड़ लो तो साफ सुथरी अरबी जी थोड़ी तैयार हो जाएगी। अरबी में मैं फ्राई करके कड़ लिया वा, तो थोड़ा जहा घी में एक्स्ट्रा लग रहा से मैं बाहर कड़ लिया वा। तो हम ये चॉप किए हुए 4-5 मीडियम साइज़ के प्याज तुम शामिल कर देना, बिल्कुल बारीक कटी हुई प्याज थोड़ी होनी चाहिए है, प्याज बिल्कुल भी मोटी नहीं होनी चाहिए। जो थोड़ी भी मसाला वगैरह तुम जो बनाते हो तो सारा सब्जी के नाल ही चिपक जाता वा, तो ये रेसिपी बिल्कुल थोड़े लिए है। तो तुम वीडियो में छड़ के कितने नहीं जाना। 2 चम्मच लहसुन अदरक फ्रैश कुटे हुए शामिल कर दिते हैं, इन्हों का कच्चापन खत्म होने तक इन थोड़ा जहाँ आप फ्राई कर लेंगे। उस तो बाद 3 मीडियम साइज़ के टमाटर मैं बिल्कुल बारीक पीस के पानी तो बगैर इन्हों पीसना वा, 2-4 कतरे पानी के थोड़ा 2-4 चम्मच पाने पैन तो तुम पा सकते हो, नहीं तो जिन्ना ज़्यादा पानी पा के इन्हों पीसोगे तो फिर उन्ना ज़्यादा मसाला बना दिया थोड़ा देर लग जाएगी। तो टमाटर मैं शामिल कर दिए, थोड़ा जहा खंगाल जरा जग के टमाटर लगा हुआ सी ना वो मैं पा दिता, तो 1 चम्मच नमक का तकरीबन शामिल कर दिता वा। अरबी में तुम्हें बहुत ज़्यादा नमक नहीं लाना, बस हिसाब नहीं नमक लाना, तो बाद धोना बहुत अच्छे तरीके ना ला। अरबी के नमक ज़्यादा रहना नहीं चाहिए, नहीं तो फिर तुम इस तरह करियो कि नमक जरा वा बिल्कुल भी इस्तेमाल ना करियो। जो थोड़ी हांडी पक जाए फिर तुम नमक चैक करके इस्तेमाल पा लियो, क्योंकि बाज उकात यह होंगे वा कि नमक लोग ज़्यादा ला लेंगे, फिर जो मसाले भी नमक पै जाता तो हांडी नमक तेज़ हो जाता वा। हल्दी शामिल कर दी है तकरीबन 1/3 टेबल स्पून, इन्हों भुना अच्छे तरीके। टमाटर का अच्छा जो पानी खुश्क हो जाए तो उस तो बाद ड्राई मसाले ये शामिल करने हैं ताकि मसाला थोड़ा जबरदस्त जहा बने। सुरख मिर्च शामिल कर दी थी 1 चम्मच, खुश्क धनिया कुटिया हुआ शामिल कर दिता। जो आप अजवाइन के जीरे के नाल फ्राई करते हैं ना अरबी को, तो एक तो टेस्ट बहुत जबरदस्त आता वा, दूसरा है पेट में आके कोई मसला नहीं करती फिर, तो तीसरे नंबर पर यह कि जो तुम अजवाइन के जीरे के नाल इन्हों फ्राई कर लो तो उस तरह ही उपर थोड़ा जहा चाट मसाला ला के इनू फिंगर चिप्स तरह भी इन खा सकते हो, बहुत ही मज़े की लगती है।
ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਲਾ ਕੇ ਅਤੇ ਮਸਾਲੇ ਦੀ ਅੱਛੇ ਤਰੀਕੇ ਨਾਲ ਭੁਨਾਈ ਕਰ ਲਾਂਗੇ। ਥੋੜ੍ਹਾ ਥੋੜ੍ਹਾ ਪਾਣੀ ਲਾਉਂਦੇ ਜਾਵਾਂਗੇ ਅਤੇ ਮਸਾਲੇ ਦੀ ਭੁਨਾਈ ਕਰਦੇ ਜਾਂਦੇ, ਮਸਾਲਾ ਜਿੰਨਾ ਅੱਛੀ ਤਰ੍ਹਾਂ ਭੁੰਨੇਗਾ ਉਨਾ ਹੀ ਜ਼ਬਰਦਸਤ ਤੁਹਾਡੀ ਸਬਜ਼ੀ ਦੇ ਵਿੱਚ ਜਿਹੜਾ ਨਾ ਟੇਸਟ ਨਿਕਲ ਕੇ ਆਏਗਾ। ਅਰਵੀ ਜਿਹੜੀ ਆ ਇਹ ਜਿਸਮ ਨੂੰ ਮੋਟਾ ਕਰਦੀ ਹੈ, ਜੇ ਤੁਸੀਂ ਜ਼ਿਆਦਾ ਅਰਵੀ ਖਾਓਗੇ, ਜਿਹੜੇ ਦੁਬਲੇ ਪਤਲੇ ਲੋਕ ਆ ਉਹ ਜੇ ਜ਼ਿਆਦਾ ਅਰਵੀ ਦਾ ਇਸਤੇਮਾਲ ਕਰਨ, ਹਫ਼ਤੇ 'ਚ 2-3 ਦਫ਼ਾ ਇਸਤੇਮਾਲ ਕਰਨ, ਅਤੇ ਉਹਦੇ ਨਾਲ ਕੀ ਹੋਏਗਾ ਕਿ ਉਹਨਾਂ ਦਾ ਜਿਸਮ ਜਿਹੜਾ ਵਾ ਮੋਟਾ ਹੋਣਾ ਸ਼ੁਰੂ ਹੋ ਜਾਏਗਾ। ਅਤੇ ਐਵੇਂ ਤਕਰੀਬਨ 1/4 ਕੱਪ ਅੱਛੇ ਤਰੀਕੇ ਨਾਲ ਫੈਂਟ ਕੇ ਦਹੀਂ ਦਾ ਸ਼ਾਮਿਲ ਕਰ ਦਿੱਤਾ, ਤੁਸੀਂ ਦਹੀਂ ਦਾ ਪਾਣੀ ਖੁਸ਼ਕ ਹੋਣ ਤੱਕ ਆਪਾਂ ਮਸਾਲੇ ਨੂੰ ਅੱਛੇ ਤਰੀਕੇ ਨਾਲ ਜਿਹੜਾ ਵਾ ਨਾ ਫਰਾਈ ਕਰਾਂਗੇ, ਭੁੰਨਾਂਗੇ ਮਸਾਲੇ ਨੂੰ। ਅਰਵੀ ਖਾਣ ਦੇ ਨਾਲ ਬਲੱਡ ਪ੍ਰੈਸ਼ਰ ਦੇ ਮਰੀਜ਼ ਜਿਹੜੇ ਆ ਉਹਨਾਂ ਦੀ ਵੀ ਤਬੀਅਤ ਬਿਲਕੁਲ ਸੈੱਟ ਰਹਿੰਦੀ ਹੈ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦੀ ਆ ਅਰਵੀ। ਅਤੇ ਚਿਹਰੇ ਦੀ ਜਿਹੜੀ ਖੁਸ਼ਕੀ ਹੁੰਦੀ ਆ ਜਿਨ ਤੇ ਕਾਫੀ ਲੋਕਾਂ ਦੇ ਪੂਰੇ ਜਿਸਮ ਦੀ ਖੁਸ਼ਕੀ ਹੁੰਦੀ, ਗਰਮੀਆਂ 'ਚ ਵੀ ਜਿਸਮ ਖੁਸ਼ਕ ਹੁੰਦਾ ਵਾ, ਅਤੇ ਉਹਨਾਂ ਵਾਸਤੇ ਬੜੀ ਜ਼ਬਰਦਸਤ ਚੀਜ਼ ਆ ਇਹ, ਖੁਸ਼ਕੀ ਨੂੰ ਜਲਦੀ ਨੂੰ ਖਤਮ ਕਰਦੀ ਆ। ਅਤੇ ਸਭ ਤੋਂ ਬਿਹਤਰੀਨ ਗੱਲ ਇਹਦੀ ਕੀ ਆ ਕਿ ਚਿਹਰੇ ਦੀਆਂ ਝੁਰੀਆਂ ਨੂੰ ਖਤਮ ਕਰਦੀ ਹੈ, ਚਿਹਰੇ ਦੀ ਜਿਲਦ ਨੂੰ ਟਾਈਟ ਕਰਦੀ ਹੈ। ਇਸ ਲਈ ਅਰਵੀ ਦਾ ਇਸਤੇਮਾਲ ਹਫ਼ਤੇ 'ਚ 1 ਦਫ਼ਾ ਤਾਂ ਜ਼ਰੂਰ ਕਰੋ, ਗਰਮੀ ਦਾ ਮੌਸਮ ਆ, ਅਰਵੀ ਦਾ ਸੀਜ਼ਨ ਆ, ਅਤੇ ਸੀਜ਼ਨ ਦੇ ਵਿੱਚ ਜਿਹੜੀ ਸੀਜ਼ਨ ਦੀ ਸਬਜ਼ੀ ਜਾਂ ਫਲ ਹੁੰਦਾ ਉਹਨੂੰ ਜ਼ਰੂਰ ਇਸਤੇਮਾਲ ਕਰਿਆ ਕਰੋ। ਅਤੇ ਇਹ ਮੈਂ ਇੱਕ ਸੀਕਰਟ ਚੀਜ਼ ਇਹਦੇ ਵਿੱਚ ਸ਼ਾਮਿਲ ਕੀਤੀ ਹੈ ਜਿਹਦੇ ਨਾਲ ਕਿ ਅਰਵੀ ਦਾ ਟੇਸਟ ਵੀ ਬਹੁਤ ਜ਼ਬਰਦਸਤ ਆਏਗਾ ਅਤੇ ਬਹੁਤ ਹੀ ਮਜ਼ੇਦਾਰ ਤੁਹਾਡਾ ਸਾਲਨ ਬਣੇਗਾ। ਪੇਟ 'ਚ ਵੀ ਕੋਈ ਮਸਲਾ ਨਹੀਂ ਬਣੇਗਾ ਅਰਵੀ ਦੇ ਨਾਲ, ਮੈਦੇ 'ਚ ਕੋਈ ਮਸਲਾ ਨਹੀਂ ਬਣੇਗਾ। ਇਹ ਮੈਂ 1/2 ਚਮਚ ਕੁਛ ਪੁਦੀਨਾ ਅਤੇ ਸੁੱਕਾ ਹੋਇਆ ਜਿਹੜਾ ਅਦਰਕ ਹੁੰਦਾ ਨਾ ਸੌਂਫ, ਉਹਦਾ ਪਾਊਡਰ ਮਿਕਸ ਕਰਕੇ ਰੱਖਿਆ ਹੋਇਆ ਵਾ, ਅਤੇ ਉਹ 1/2 ਚਮਚ ਮੈਂ ਇਹਦੇ ਵਿੱਚ ਸ਼ਾਮਿਲ ਕਰ ਦਿੱਤਾ, 1/2 ਚਮਚ ਇਹਦੇ ਵਿੱਚ ਕਸੂਰੀ ਮੇਥੀ ਸ਼ਾਮਿਲ ਕਰ ਦਿੱਤੀ ਆ। ਹੁਣ ਇਹਦੀ ਕਰਾਂਗੇ ਭੁਨਾਈ ਅੱਛੇ ਤਰੀਕੇ ਦੇ ਨਾਲ। ਇਹਨਾਂ ਦੋਨਾਂ ਚੀਜ਼ਾਂ ਦੇ ਨਾਲ ਬਹੁਤ ਹੀ ਜ਼ਬਰਦਸਤ ਜਿਹਾ ਟੇਸਟ ਵੀ ਆਏਗਾ ਅਤੇ ਅਰਵੀ ਦਾ ਜਿਹੜਾ ਭਾਰੀਪਨ ਆ ਉਹ ਵੀ ਖਤਮ ਹੋ ਜਾਏਗਾ। ਅਤੇ ਹੁਣ ਆਪਾਂ ਮਸਾਲਾ ਅੱਛੇ ਤਰੀਕੇ ਨਾਲ ਭੁੰਨ ਲਿਆ ਵਾ, ਅਤੇ ਹੁਣ ਇਹਦੇ ਵਿੱਚ ਆਪਾਂ ਸ਼ਾਮਿਲ ਕਰ ਦਿਆਂਗੇ ਜਿਹੜੀ ਆਪਾਂ ਅਰਵੀ ਫਰਾਈ ਕਰਕੇ ਰੱਖੀ ਹੋਈ ਸੀ। ਇਹਨੂੰ ਥੋੜ੍ਹੀ ਦੇਰ ਤੱਕ 2 ਤੋਂ 3 ਮਿੰਟ ਵਾਸਤੇ ਆਪਾਂ ਇਹਨੂੰ ਜਿਹੜਾ ਵਾ ਨਾ ਮਸਾਲੇ ਦੇ ਨਾਲ ਭੁੰਨਾਂਗੇ। ਜੇ ਤੁਸੀਂ ਇੱਥੇ ਤੱਕ ਵੀਡੀਓ ਦੇਖ ਚੁੱਕੇ ਹੋ, ਤੁਹਾਨੂੰ ਵੀਡੀਓ ਅੱਛੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰੋ, ਅਤੇ ਇਹਨੂੰ ਆਪਣੇ ਫੈਮਿਲੀ ਅਤੇ ਫਰੈਂਡਸ ਦੇ ਵਿੱਚ ਵੀ ਸ਼ੇਅਰ ਕਰੋ ਤਾਂ ਕਿ ਉਹ ਵੀ ਅਰਵੀ ਦੇ ਫਾਇਦਿਆਂ ਤੋਂ ਮੁਸਤਫੀਦ ਹੋ ਸਕਣ, ਜ਼ਬਰਦਸਤ ਜੀ ਅਰਵੀ ਦਾ ਸਾਲਨ ਵੀ ਤਿਆਰ ਕਰ ਸਕਣ। ਦੇਖੋ ਮਾਸ਼ਾਅੱਲਾ ਜ਼ਬਰਦਸਤ ਚੀਜ਼ ਬਣਾਈ ਹੋ ਗਈ ਹੈ, ਅਤੇ ਹੁਣ ਮੈਂ ਇਹਦੇ ਵਿੱਚ ਤਕਰੀਬਨ 1 ਗਲਾਸ ਪਾਣੀ ਦਾ ਸ਼ਾਮਿਲ ਕਰ ਦਿੱਤਾ ਵਾ। ਜੇ ਤੁਸੀਂ ਥੋੜ੍ਹੀ ਗ੍ਰੇਵੀ ਜੀ ਜ਼ਿਆਦਾ ਰੱਖਣੀ ਚਾਹੁੰਦੇ ਹੋ, ਥੋੜ੍ਹਾ ਜਿਹਾ ਜ਼ਿਆਦਾ ਪਾਣੀ ਵੀ ਤੁਸੀਂ ਇਹਦੇ ਵਿੱਚ ਸ਼ਾਮਿਲ ਕਰ ਸਕਦੇ ਹੋ। ਕੁਛ ਲੋਕ ਜਿਹੜੇ ਆ ਉਹ ਥੋੜ੍ਹਾ ਅਰਬੀ ਨੂੰ ਸ਼ੋਰਬੇ ਤਰ੍ਹਾਂ ਵੀ ਇਸਤੇਮਾਲ ਕਰਦੇ ਆ, ਅਤੇ ਉਹ ਤੁਹਾਡੀ ਆਪਣੀ ਮਰਜ਼ੀ ਹੈ, ਜੇ ਤੁਸੀਂ ਜ਼ਿਆਦਾ ਪਾਣੀ ਲਾਉਣਾ ਚਾਹੋ ਤਾਂ ਲਾ ਸਕਦੇ ਹੋ। ਲੇਕਿਨ ਮੈਂ ਇਸ ਤਰ੍ਹਾਂ ਹੀ ਬਸ ਮਸਾਲੇ ਵਾਲੀ ਅਰਬੀ ਜਿਹੜੀ ਇੰਨੀ ਕੁ ਪਾਣੀ ਦੇ ਨਾਲ ਇਹਨੂੰ ਤਿਆਰ ਕਰਾਂਗੀ, ਇਹਨੂੰ ਪਾਣੀ ਨੂੰ ਅੱਛੇ ਤਰੀਕੇ ਨਾਲ ਪੱਕਣ ਦੇਵਾਂਗੇ। ਬਹੁਤ ਹੀ ਮਜ਼ੇ ਦੀ ਖੁਸ਼ਬੂ ਆ ਰਹੀ ਹੈ ਅਤੇ ਜ਼ਬਰਦਸਤ ਅਰਬੀ ਆਪਣੀ ਤਿਆਰ ਹੋ ਰਹੀ ਹੈ। ਇਹਨੂੰ ਆਪਾਂ ਚੈੱਕ ਕਰ ਲੈਂਦੇ ਹਾਂ, ਚੈੱਕ ਕਰਨ ਵਾਸਤੇ ਪਹਿਲੇ ਤਾਂ ਛੁਰੀ ਦੇ ਉਲਟੀ ਸਾਈਡ ਨਾਲ ਚੈੱਕ ਕਰਾਂਗੇ ਤਾਂ ਕਿ ਜੇ ਅੱਛੇ ਤਰੀਕੇ ਨਾਲ ਇਹ ਗਲੀ ਹੋਏਗੀ ਅਤੇ ਆਪਾਂ ਨੂੰ ਆਸਾਨੀ ਨਾਲ ਪਤਾ ਚੱਲ ਜਾਏਗਾ। ਤਕਰੀਬਨ 10% ਹੈਗੀ ਇਹਦੇ ਵਿੱਚ ਕਸਰ, ਇਸ ਲਈ ਇਹਨੂੰ ਥੋੜ੍ਹਾ ਜਿਹਾ ਆਪਾਂ ਦਮ 'ਤੇ ਰੱਖਾਂਗੇ, ਢੱਕਣ ਲਾ ਦਿਆਂਗੇ ਥੋੜ੍ਹੀ ਦੇਰ ਵਾਸਤੇ ਤਾਂ ਕਿ ਜਿਹੜੀ ਥੋੜ੍ਹੀ ਬਹੁਤ ਕਸਰ ਅਰਬੀ ਦੇ ਵਿੱਚ ਉਹ ਵੀ ਖਤਮ ਹੋ ਜਾਵੇ ਅੱਛੇ ਤਰੀਕੇ ਨਾਲ। ਅਰਬੀ ਆਪਣੀ ਬਣ ਗਈ ਆ, ਮਾਸ਼ਾਅੱਲਾ ਮਾਸ਼ਾਅੱਲਾ, ਬਹੁਤ ਹੀ ਜ਼ਬਰਦਸਤ ਜੀ। ਦੇਖੋ ਕਿੰਨੀ ਜ਼ਬਰਦਸਤ ਲੁੱਕ ਆਈ ਹੈ ਅਤੇ ਬਹੁਤ ਹੀ ਮਜ਼ੇਦਾਰ ਅਰਬੀ ਮਸਾਲੇ ਦਾ ਸਾਲਣ ਆਪਣਾ ਤਿਆਰ ਹੋ ਗਿਆ ਵਾ। ਤੁਸੀਂ ਇਹਨੂੰ ਬਿਲਾ ਝਿਜਕ ਆਪਣੇ ਮਹਿਮਾਨਾਂ ਵਾਸਤੇ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਕਿਉਂਕਿ ਬਹੁਤ ਹੀ ਮਜ਼ੇ ਦੀ ਹੈ। ਮਟਨ ਨੂੰ, ਬੀਫ ਨੂੰ, ਚਿਕਨ ਨੂੰ, ਕਿਸੇ ਵੀ ਕੀਮੇ ਕੋਰਮੇ ਨੂੰ, ਹਰ ਚੀਜ਼ ਨੂੰ ਭੁਲਾ ਦੇਗੀ। ਇੰਨੀ ਜ਼ਬਰਦਸਤ ਅਰਬੀ ਆਪਣੀ ਬਣ ਕੇ ਤਿਆਰ ਹੋਈ ਆ। 1/2 ਚਮਚ ਇਹਦੇ ਵਿੱਚ ਗਰਮ ਮਸਾਲਾ ਸ਼ਾਮਿਲ ਕਰ ਦਿਆਂਗੇ, ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਨਾ ਚਿਕਨ ਪਾਊਡਰ ਸ਼ਾਮਿਲ ਕਰਾਂਗੇ, ਤਕਰੀਬਨ 1/3 ਟੇਬਲ ਸਪੂਨ। ਜੇ ਤੁਸੀਂ ਟੋਟਲੀ ਵੈਜੀਟੇਰੀਅਨ ਰੱਖਣਾ ਚਾਹੁੰਦੇ ਹੋ ਇਹਨੂੰ, ਅਤੇ ਫਿਰ ਤੁਸੀਂ ਇਹਦੇ ਵਿੱਚ ਚਾਈਨਾ ਸਾਲਟ ਦਾ ਵੀ ਇਸਤੇਮਾਲ ਕਰ ਸਕਦੇ ਹੋ। ਥੋੜ੍ਹੀ ਦੇਰ ਦਮ 'ਤੇ ਰੱਖਾਂਗੇ ਤਕਰੀਬਨ 2-4 ਮਿੰਟ ਵਾਸਤੇ, ਫਿਰ ਤੁਹਾਨੂੰ ਚੈੱਕ ਕਰਵਾਉਂਦੇ ਹਾਂ ਇਹਦੀ ਫਾਈਨਲ ਲੁੱਕ। ਦੇਖੋ ਮਾਸ਼ਾਅੱਲਾ ਜ਼ਬਰਦਸਤ ਜੀ ਅਰਬੀ ਆਪਣੀ। 2-4 ਸਬਜ਼ ਮਿਰਚਾਂ ਕੱਟ ਲਾ ਕੇ ਚੈੱਕ ਕਰਕੇ ਸ਼ਾਮਿਲ ਕਰ ਦੇਣੀਆਂ ਵਾ ਤੁਸੀਂ, ਤਾਂ ਕਿ ਕੀੜੇ ਵਗੈਰਾ ਨਾ ਹੋਣ, ਮਿਰਚਾਂ ਦੇ ਵਿੱਚ ਕੱਟ ਜ਼ਰੂਰ ਲਾਉਣਾ ਵਾ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਦੇਖੋ ਮਾਸ਼ਾਅੱਲਾ ਕਿੰਨੀ ਜ਼ਬਰਦਸਤ ਮਸਾਲੇ ਨਾਲ ਲਿਪਟੀ ਹੋਈ ਅਰਬੀ ਆਪਣੀ ਬਣ ਕੇ ਤਿਆਰ ਹੋ ਗਈ ਆ। ਵੀਡੀਓ ਤੁਹਾਨੂੰ ਜ਼ਰਾ ਜਿਹੀ ਵੀ ਅੱਛੀ ਲੱਗੀ ਹੈ ਜਾਂ ਤੁਸੀਂ ਸਮਝਦੇ ਹੋ ਕਿ ਤੁਸੀਂ ਮੇਰੇ ਕੋਲੋਂ ਕੁਝ ਸਿੱਖਿਆ ਵਾ,
ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰੋ ਤੇ ਇਹਨੂੰ ਆਪਣੇ ਫੈਮਿਲੀ ਅਤੇ ਫਰੈਂਡਸ ਦੇ ਵਿੱਚ ਸ਼ੇਅਰ ਕਰੋ। ਦੇਖੋ ਮਾਸ਼ਾਅੱਲਾ ਕਿੰਨੀ ਜ਼ਬਰਦਸਤ ਸੌਫਟ ਮੱਖਣ ਮਲਾਈ ਤਰ੍ਹਾਂ ਦੀ ਅਰਵੀ ਬਣ ਕੇ ਆਪਣੀ ਤਿਆਰ ਹੋ ਗਈ ਹੈ। ਬਹੁਤ ਹੀ ਜ਼ਬਰਦਸਤ ਜੀ ਰੈਸਪੀ ਹੈ, ਬਿਲਕੁਲ ਅਰਵੀ ਦੇ ਵਿੱਚ ਲੇਸ ਨਹੀਂ ਆਏਗੀ, ਬਹੁਤ ਹੀ ਮਜ਼ੇ ਦੀ ਬਣ ਕੇ ਤਿਆਰ ਹੋਏਗੀ। ਤੁਸੀਂ ਚਾਹੋ ਤਾਂ ਐਂਡ 'ਤੇ ਇਹਦੇ ਵਿੱਚ ਥੋੜ੍ਹਾ ਜਿਹਾ ਲੈਮਨ ਦਾ ਜੂਸ ਵੀ ਸ਼ਾਮਿਲ ਕਰ ਸਕਦੇ ਹੋ, ਲੇਕਿਨ ਮੈਂ ਕਾਫੀ ਕੁਛ ਇਹਦੇ ਵਿੱਚ ਪਹਿਲੇ ਪਾ ਲਿਆ ਸੀ ਅਤੇ ਇਸ ਲਈ ਮੈਂ ਲੈਮਨ ਦਾ ਜੂਸ ਇਹਦੇ ਵਿੱਚ ਸ਼ਾਮਿਲ ਨਹੀਂ ਕੀਤਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ 'ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਮੇਰੇ ਬਾਕੀ ਦੇ ਚੈਨਲ ਦਾ ਵਿਜ਼ਿਟ ਕਰੋ ਤਾਂ ਕਿ ਤੁਸੀਂ ਜੇ ਤੁਹਾਨੂੰ ਵੀਡੀਓਜ਼ ਅੱਛੀਆਂ ਲੱਗਣ ਤਾਂ ਉਹਨਾਂ ਨੂੰ ਵੀ ਲਾਈਕ ਕਰੋ, ਸ਼ੇਅਰ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਉਦੋਂ ਤੱਕ ਲਈ ਅੱਲਾ ਹਾਫਿਜ਼।